Hello friends, ਮੇਰਾ ਨਾਮ ਦਿਲ ਸੰਧੂ ਤੇ ਮੈਂ CICC ਲਾਇਸੈਂਸਡ ਇਮੀਗ੍ਰੇਸ਼ਨ ਕੰਸਲਟੈਂਟ ਬੇਸਡ ਆਊਟ ਆਫ ਓਨਟਾਰੀਓ ਕੈਨੇਡਾ। ਅੱਜ ਆਪਾਂ ਗੱਲ ਕਰਾਂਗੇ ਨੋਵਾ ਸਕੋਸ਼ੀਆ ਦੀ ਆਕੂਪੇਸ਼ਨਸ ਐਂਡ ਡਿਮਾਂਡ ਸਟਰੀਮ। ਇੱਕ ਬਹੁਤ ਵਧੀਆ ਸਟਰੀਮ ਹੈਗੀ ਹੈ, ਇਹਦੇ ਕਾਫੀ ਰੀਜ਼ਨਸ ਆ। ਉਹਦੀ ਆਪਾਂ ਗੱਲ ਕਰਾਂਗੇ ਕਿ ਕਿਉਂ ਬੈਨੀਫਿਟ ਹੈਗੇ ਆ ਨੋਵਾ ਸਕੋਸ਼ੀਆ ਆਕੂਪੇਸ਼ਨ ਡਿਮਾਂਡ ਸਟਰੀਮ ਦੇ, ਕੀ ਉਹਦੀ ਐਲੀਜੀਬਿਲਿਟੀ ਕ੍ਰਾਈਟੇਰੀਆ, ਕੀ ਪ੍ਰੋਸੈਸ ਆ, employer requirements, and then we will talk about document requirements as well. So I'm going to make a very short video on this so that ਕਿਉਂਕਿ ਇਹਦੀ ਡਿਟੇਲ 'ਚ ਤਾਂ ਤੁਸੀਂ 2 ਘੰਟੇ ਲਾ ਸਕਦੇ ਹੋ to go into each and every small thing, but ਜਿਹੜੀਆਂ ਮੇਨ ਚੀਜ਼ਾਂ ਉਹ ਮੈਂ ਸਾਰੀਆਂ ਅੱਜ ਇਹਦੇ ਵਿੱਚ ਕਵਰ ਕਰ ਦੇਣੀਆਂ। So without any further ado, let's dive right into it. So ਹੁਣ ਆਪਾਂ ਗੱਲ ਕਰਦੇ ਹਾਂ ਕਿ ਬੈਨੀਫਿਟਸ ਕੀ ਹੈਗੇ ਆ ਇਸ ਸਟਰੀਮ ਦੇ, ਕਿ ਕਿਉਂ ਇਹ ਸਟਰੀਮ ਬਹੁਤ ਵਧੀਆ ਹੈ। ਪਹਿਲੀ ਗੱਲ ਹੈ ਕਿ ਐਲੀਜੀਬਲ ਆਕੂਪੇਸ਼ਨਸ ਹੈਗੇ ਇਨ ਟੀਅਰ 3, 4 ਐਂਡ 5। ਬਹੁਤ ਘੱਟ ਸਟਰੀਮਸ ਹੈ ਜਿਹਦੇ ਵਿੱਚ ਈਵਨ 4 ਤੇ 5 ਲੈਵਲ ਕਵਰ ਹੁੰਦੇ ਆ ਟੀਅਰ ਦੇ। ਸੋ ਦਿਸ ਇਜ਼ ਵਨ ਆਫ ਦੈਮ, ਸੋ ਦੈਟਸ ਵੈਰੀ ਇੰਪੋਰਟੈਂਟ। ਸੈਕੰਡਲੀ ਏਜ ਲਿਮਿਟ ਵੀ ਬਹੁਤ ਜ਼ਿਆਦਾ ਹੈ, 21 to 55 ਈਅਰਸ ਏਜ ਅਗਰ ਤੁਹਾਡੀ ਹੈਗੀ ਹੈ ਯੂ ਵੁੱਡ ਬੀ ਐਲੀਜੀਬਲ ਟੂ ਅਪਲਾਈ ਵਿਦ ਇਨ ਦੈਟ। ਨੋ CRS, ਇਹ ਕਿਉਂਕਿ ਇਹ ਨੌਨ ਐਕਸਪ੍ਰੈਸ ਐਂਟਰੀ ਸਟਰੀਮ ਹੈ ਤੇ ਕੋਈ CRS ਦਾ ਸਕੋਰ ਨਹੀਂ ਚਾਹੀਦਾ। ਇਹ ਨਹੀਂ ਕਿ ਤੁਹਾਨੂੰ 500 ਸਕੋਰ ਚਾਹੀਦਾ, 400 ਸਕੋਰ ਚਾਹੀਦਾ, ਸੋ ਯੂ ਆਰ ਅਵੇ ਫਰਮ ਆਲ ਆਫ ਦੈਟ। ਚੌਥੀ ਗੱਲ ਕਿ ਇੱਕ ਇਟ ਇਜ਼ ਵਨ ਆਫ ਦਾ PNPs ਜਿਹਦੇ ਵਿੱਚ ਕੋਈ ਐਪਲੀਕੇਸ਼ਨ ਫੀਸ ਨਹੀਂ ਹੈ, ਕਿਉਂਕਿ ਕਈ PNPs ਦੀ ਜਿਵੇਂ ਓਨਟਾਰੀਓ ਦੇ ਵਿੱਚ ਕਈ ਐਪਲੀਕੇਸ਼ਨ ਫੀਸ 1500 ਵੀ ਹੋ ਸਕਦੀ ਆ। ਸੋ ਇਹਦੇ ਵਿੱਚ ਕੋਈ ਐਪਲੀਕੇਸ਼ਨ ਫੀਸ ਨਹੀਂ ਹੈ, ਸਿਰਫ 1 ਸਾਲ ਦਾ ਤੁਹਾਨੂੰ ਰਿਲੇਟਿਡ ਵਰਕ ਐਕਸਪੀਰੀਅੰਸ ਚਾਹੀਦਾ ਤੇ ਜੌਬ ਆਫਰ ਚਾਹੀਦੀ ਆ, ਰਾਈਟ। ਸੋ ਦੈਟ ਇਜ਼ ਵੈਰੀ ਇੰਟਰਸਟਿੰਗ, ਵੈਰੀ ਲੈਸ। ਜਿਹੜੀ ਐਜੂਕੇਸ਼ਨ ਰਿਕੁਆਇਰਮੈਂਟਸ ਉਹ ਬਹੁਤ ਘੱਟ ਹੈ, ਸਿਰਫ ਹਾਈ ਸਕੂਲ ਤੁਹਾਨੂੰ ਕ੍ਰੈਡੈਂਸ਼ੀਅਲ ਚਾਹੀਦਾ ਹੈ। ਐਂਡ ਲਾਸਟ ਬਟ ਨਾਟ ਦਾ ਲੀਸਟ ਜਿਹੜੀ ਲੈਂਗੁਏਜ ਸਕੋਰ ਹੈ ਉਹ CLB4 ਚਾਹੀਦੇ ਹੈ। ਸੋ CLB4 ਲੈਣੇ ਬਹੁਤ ਸੌਖੇ ਹੈਗੇ ਆ, ਚਾਹੇ ਤੁਸੀਂ ਇੰਗਲਿਸ਼ 'ਚ ਹੈ ਚਾਹੇ ਫਰੈਂਚ 'ਚ ਹੈ। ਸੋ ਅਗਰ ਤੁਸੀਂ CLB ਲੈਵਲ 4 ਹੈਗਾ ਤੁਹਾਡਾ, ਯੂ ਵੁੱਡ ਬੀ ਐਲੀਜੀਬਲ ਇਨ ਦਿਸ ਸਟਰੀਮ। ਸੋ ਹੁਣ ਆਪਾਂ ਓਵਰਆਲ ਐਲੀਜੀਬਿਲਿਟੀ ਦੀ ਗੱਲ ਕਰ ਲਈਏ। ਪਹਿਲੀ ਗੱਲ ਹੈਗੀ ਕਿ ਤੁਹਾਡੇ ਕੋਲ ਫੁੱਲ ਟਾਈਮ ਪਰਮਾਨੈਂਟ ਜੌਬ ਆਫਰ ਹੋਣੀ ਚਾਹੀਦੀ ਹੈ ਫਰੋਮ ਅ ਨੋਵਾ ਸਕੋਸ਼ੀਆ ਇੰਪਲੋਇਰ, ਰਾਈਟ, ਇਨ ਨੋਵਾ ਸਕੋਸ਼ੀਆ, ਰਾਈਟ। ਸੋ ਕਿਹੜੇ ਆਕੂਪੇਸ਼ਨਸ ਕਵਰ ਹੈਗੇ ਆ, ਤੁਸੀਂ ਦੇਖੋ ਕਿ ਨਰਸ ਏਡਸ ਹੈਗੇ ਵਿਚ ਇਜ਼ ਟੀਅਰ 3, ਦੈਨ ਫੂਡ ਐਂਡ ਬੈਵਰੇਜ ਸਰਵਰਸ ਹੈ, ਫੂਡ ਕਾਊਂਟਰ ਅਟੈਂਡੈਂਟਸ ਹੈ, ਕਿਚਨ ਹੈਲਪਰਸ ਹੈ ਐਂਡ ਰਿਲੇਟਿਡ ਆਕੂਪੇਸ਼ਨਸ, ਲਾਈਟ ਡਿਊਟੀ ਕਲੀਨਰਸ, ਟਰਾਂਸਪੋਰਟ ਟਰੱਕ ਡਰਾਈਵਰਸ ਹੈ, ਹੈਵੀ ਇਕੁਇਪਮੈਂਟ ਆਪਰੇਟਰਸ ਹੈ, ਕੰਸਟਰਕਸ਼ਨ ਟ੍ਰੇਡ ਹੈਲਪਰਸ ਐਂਡ ਲੇਬਰਰਸ। ਮਤਲਬ ਹੁਣ ਜਿਹੜੇ ਲੇਬਰਰਸ ਆ ਉਹ ਵੀ ਇਹਦੇ ਵਿੱਚ ਅਪਲਾਈ ਕਰ ਸਕਦੇ, ਰਾਈਟ। ਸੈਕੰਡ ਐਲੀਜੀਬਿਲਿਟੀ ਕ੍ਰਾਈਟੇਰੀਆ ਕਿ ਤੁਹਾਡੇ ਕੋਲ 1 ਸਾਲ ਦਾ ਪੇਡ ਵਰਕ ਐਕਸਪੀਰੀਅੰਸ ਹੋਇਆ ਹੋਣਾ ਚਾਹੀਦਾ ਵਿਦ ਇਨ ਦ ਲਾਸਟ 5 ਈਅਰਸ। ਤੁਹਾਡੀ ਏਜ ਹੈ 21 to 55 ਈਅਰਸ ਹੋਣੀ ਚਾਹੀਦੀ ਹੈ, ਹਾਈ ਸਕੂਲ ਡਿਪਲੋਮਾ ਹੋਣਾ ਚਾਹੀਦਾ ਹੈ। ਜੇ ਕੋਈ ਟ੍ਰੇਨਿੰਗ ਰਿਕੁਆਇਰਡ ਹੈਗਾ ਜਾਂ ਸਕਿੱਲ ਚਾਹੀਦੀ ਹੈ ਤਾਂ ਉਹ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਮੇਬੀ ਤੁਹਾਨੂੰ ਫੋਰ ਐਗਜ਼ਾਮਪਲ ਆਈ ਥਿੰਕ ਜਿਹੜਾ ਟਰੱਕ ਡਰਾਈਵਰ ਤੁਹਾਡੇ ਕੋਲ ਲਾਇਸੈਂਸ ਹੋਣਾ ਚਾਹੀਦਾ, ਰਾਈਟ। ਐਂਡ ਪ੍ਰੂਵ ਦੈਟ ਤੁਹਾਡੇ ਕੋਲ ਜਿਹੜੀ ਲੈਂਗੁਏਜ ਹੈਗਾ ਇਕੁਅਲ ਟੂ CLB ਲੈਵਲ 4 ਹੈ, ਚਾਹੇ ਉਹ ਫਰੈਂਚ 'ਚ ਹੈ ਚਾਹੇ ਉਹ ਇੰਗਲਿਸ਼ 'ਚ ਹੈ। ਫਿਰ ਤੁਹਾਡੇ ਕੋਲ ਇਹ ਵੀ ਸ਼ੋਅ ਕਰਨਾ ਹੈ ਕਿ ਤੁਹਾਡੇ ਕੋਲ ਫਾਈਨੈਂਸ਼ੀਅਲ ਰਿਸੋਰਸਿਸ ਹੈ ਕਿ ਤੁਸੀਂ ਸਕਸੈਸਫੁਲੀ ਸੈਟਲ ਹੋ ਸਕਦੇ ਹੋ ਨੋਵਾ ਸਕੋਸ਼ੀਆ 'ਚ। ਖਾਸ ਕਰ ਜਿਹੜਾ ਇੱਕ ਉਹਨਾਂ ਨੇ ਸਪੈਸੀਫਿਕਲੀ ਮੈਂਸ਼ਨ ਕੀਤਾ ਸੀਗਾ ਕਿ ਟਰਾਂਸਪੋਰਟ ਟਰੱਕ ਡਰਾਈਵਰਸ ਦੇ ਰਿਲੇਟਿਡ, ਕਿ ਉਹਨਾਂ ਦਾ ਜਿਹੜਾ ਵਰਕ ਹੈ ਇਨਕਲੂਡਸ ਅਗਰ ਤੁਹਾਨੂੰ ਉਹ ਡਰਾਈਵ ਕਰ ਰਹੇ ਆਊਟਸਾਈਡ ਪ੍ਰੋਵਿੰਸ ਤੇ ਜਿਹੜੀ ਜੌਬ ਹੋਣੀ ਚਾਹੀਦੀ ਨੋਵਾ ਸਕੋਸ਼ੀਆ 'ਚ, ਉਹ ਜਿਹੜਾ ਇੰਪਲੋਇਰ ਹੈ ਉਹਦਾ ਪ੍ਰੈਮਿਸਿਸ ਹੋਣਾ ਚਾਹੀਦਾ ਨੌਨ ਰੈਜ਼ੀਡੈਂਸ਼ੀਅਲ, ਵਿਚ ਮੀਨਸ ਕਿ ਇਹ ਨਹੀਂ ਕਿ ਉਹਨੇ ਆਪਦਾ ਜਿਹੜਾ ਆਫਿਸ ਖੋਲ੍ਹਿਆ ਉਹ ਘਰ ਤੋਂ ਹੀ ਆ। ਸੋ ਇਟ ਸ਼ੁੱਡ ਬੀ ਨੌਨ ਰੈਜ਼ੀਡੈਂਸ਼ੀਅਲ, ਜਿੱਥੇ ਘੱਟੋ ਘੱਟ 3 ਸਟਾਫ ਮੈਂਬਰ ਕੰਮ ਕਰਦੇ ਹੋਣ, ਟਰੱਕ ਪਾਰਟਸ ਐਂਡ ਟਰਾਂਸਪੋਰਟ ਟਰੱਕ ਡਰਾਈਵਰਸ। ਤੇ ਜਿੱਥੋਂ ਸ਼ੁਰੂ ਕੀਤਾ ਤੇ ਨੋਵਾ ਸਕੋਸ਼ੀਆ 'ਚ ਹੀ ਵਾਪਸ ਜਿਵੇਂ ਲੋਡ ਸ਼ੁਰੂ ਕੀਤਾ ਨੋਵਾ ਸਕੋਸ਼ੀਆ ਤੇ ਲੋਡ ਜਿਹੜਾ ਵਾਪਸ ਆਉਣਾ ਵੀ ਹੈ ਟਰੱਕ ਨੇ ਉਹ ਉੱਥੇ ਨੋਵਾ ਸਕੋਸ਼ੀਆ 'ਚ ਹੀ ਆਉਣਾ ਚਾਹੀਦਾ। ਸੋ ਦੈਟਸ ਵਾਟ ਦੇ ਆਰ ਟਰਾਈਂਗ ਟੂ ਮੀਨ ਕਿ ਇਟ ਹੈਜ਼ ਟੂ ਬਿਗਿਨ ਐਂਡ ਐਂਡ ਰੂਟਸ ਐਟ ਨੋਵਾ ਸਕੋਸ਼ੀਆ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਇੰਪਲੋਇਰ ਰਿਕੁਆਇਰਮੈਂਟਸ, ਰਾਈਟ। ਸਭ ਤੋਂ ਪਹਿਲਾਂ ਕਿ ਜਿਹੜਾ ਇੰਪਲੋਇਰ ਹੈਗਾ ਸ਼ੁੱਡ ਹੈਵ ਆਪਰੇਟਡ ਇਨ ਨੋਵਾ ਸਕੋਸ਼ੀਆ ਫॉर ਲਾਸਟ 2 ਈਅਰਸ, ਰਾਈਟ। ਇਹ ਨਹੀਂ ਕਿ ਇੰਪਲੋਇਰ ਸਾਲ ਪੁਰਾਣਾ ਹੈ ਸੋ ਯੂ ਵਿਲ ਨਾਟ ਬੀ ਐਲੀਜੀਬਲ ਫॉर दैट। ਦੂਜੀ ਗੱਲ ਹੈ ਕਿ ਜਿਹੜੀ ਇੰਪਲੋਇਰ ਹੈ ਸ਼ੁੱਡ ਬੀ ਅ ਕਮਰਸ਼ੀਅਲ ਬਿਜ਼ਨਸ। ਇਸ 'ਚ ਲਿਖਿਆ ਹੋਇਆ ਕਿ ਇਟ ਮਸਟ ਬੀ ਰਜਿਸਟਰਡ ਵਿਦ ਨੋਵਾ ਸਕੋਸ਼ੀਆ ਰਜਿਸਟਰੀ ਆਫ ਜੁਆਇੰਟ ਕੰਪਨੀਜ਼ ਐਂਡ ਹੈਵ ਪਰਮਾਨੈਂਟ ਐਸਟੈਬਲਿਸ਼ਮੈਂਟ ਇਨ ਨੋਵਾ ਸਕੋਸ਼ੀਆ ਐਜ਼ ਡਿਫਾਈਨਡ ਇਨ ਦ ਕੈਨੇਡੀਅਨ ਇਨਕਮ ਟੈਕਸ ਐਕਟ। ਤੇ ਜੇ ਇੰਪਲੋਇਰ ਨॉन ਫॉर ਪ੍ਰੋਫਿਟ ਆ ਤੇ ਇਟ ਹੈਜ਼ ਟੂ ਬੀ ਰਜਿਸਟਰਡ ਇਨ ਦ ਸੋਸਾਇਟੀਜ਼ ਐਕਟ, ਰਾਈਟ। ਐਂਡ ਲਾਸਟ ਬਟ ਨਾਟ ਦ ਲੀਸਟ, ਉਹਨੂੰ ਇੰਪਲੋਇਰ ਰਜਿਸਟ੍ਰੇਸ਼ਨ ਸਰਟੀਫਿਕੇਟ ਹੋਣਾ ਚਾਹੀਦਾ ਫਰੋਮ ਡਾਇਰੈਕਟਰ ਆਫ ਲੇਬਰ ਸਟੈਂਡਰਡਸ ਇਨ ਆਰਡਰ ਟੂ ਰਿਕਰੂਟ ਐਂਡ ਹਾਇਰ ਫੋਰਨ ਵਰਕਰਸ ਫॉर employment in Nova Scotia if necessary। ਸੋ ਆਹ ਸਾਰੀ ਚੀਜ਼ਾਂ ਮਿਨੀਮਮ ਰਿਕੁਆਇਰਮੈਂਟਸ ਹੈਗੀਆਂ ਇੰਪਲੋਇਰ ਦੀਆਂ, ਉਹ ਹੋਣੀਆਂ ਚਾਹੀਦੀਆਂ। ਬਾਕੀ ਇਹਦੀ ਡਿਟੇਲ ਜਿਹੜੀ ਅਗਰ ਤੁਸੀਂ ਦੇਖਣਾ ਤੁਸੀਂ ਵੈਬਸਾਈਟ 'ਤੇ ਜਾਓਗੇ ਯੂ ਵਿਲ ਫਾਈਂਡ ਦੇਅਰ ਐਪਲੀਕੇਸ਼ਨ ਗਾਈਡ ਹੈ, ਉਹਦੇ ਵਿੱਚ ਸਾਰਾ ਕੁਛ ਉਹਨਾਂ ਨੇ ਡਿਟੇਲ 'ਚ ਲਿਖਿਆ ਹੋਇਆ ਕਿ ਕੀ ਹੋਰ ਚੀਜ਼ਾਂ ਚਾਹੀਦੀਆਂ, ਰਾਈਟ। ਸੋ ਆਪਾਂ ਹੁਣ ਗੱਲ ਕਰੀਏ ਸਟੈਪਸ ਕੀ ਆ। ਸੋ ਸਟੈਪਸ ਇਹਦੇ ਵਿੱਚ 2 ਆ। ਪਹਿਲੀ ਗੱਲ, ਤੁਸੀਂ ਇਹ PNP ਪ੍ਰੋਗਰਾਮ ਜਿਵੇਂ ਮੋਸਟ PNP ਪ੍ਰੋਗਰਾਮਸ ਹੁੰਦੇ ਆ, ਸੋ ਸਟੈਪ 1 ਇਜ਼ ਕਿ ਤੁਸੀਂ ਅਪਲਾਈ ਕਰਨਾ ਨੋਵਾ ਸਕੋਸ਼ੀਆ ਨੋਮੀਨੀ ਪ੍ਰੋਗਰਾਮ ਦੇ ਵਿੱਚ। ਕੋਈ ਐਪਲੀਕੇਸ਼ਨ ਫੀਸ ਨਹੀਂ ਹੈਗੀ ਤੇ ਤੁਸੀਂ ਅਗਰ ਉੱਥੋਂ ਨੋਮੀਨੇਟ ਹੋ ਜਾਂਦੇ ਹੋ ਤਾਂ ਫਿਰ ਤੁਸੀਂ ਫੈਡਰਲ ਐਪਲੀਕੇਸ਼ਨ ਲਾਉਣੀ ਆ ਅੰਡਰ ਨੌਨ ਐਕਸਪ੍ਰੈਸ ਐਂਟਰੀ
within 6 months of receiving the nomination certificate. ਬਹੁਤ ਸਿੰਪਲ ਜਿਹਾ ਪ੍ਰੋਸੈਸ ਹੈ, not very complicated. So this is how it works. ਤੇ ਇੱਕ ਚੀਜ਼ ਹੋਰ ਹੈ ਕਿ ਜਦੋਂ ਤੁਸੀਂ ਐਪਲੀਕੇਸ਼ਨ ਪਾਤੀ, ਉਸ ਦਾ ਜਿਹੜਾ ਟਿਪੀਕਲ ਜਿਹੜਾ ਪ੍ਰੋਸੈਸਿੰਗ ਟਾਈਮ ਹੈ ਉਹ 3 ਤੋਂ 6 ਮਹੀਨੇ ਲੱਗ ਸਕਦਾ ਹੈ। ਮਤਲਬ ਦੇ ਹੈਵ ਰਿਟਨ ਦੇयर ਇਟ ਕੈਨ ਟੇਕ ਅਪ ਟੂ 3 ਮੰਥਸ ਔਰ ਮੋਰ ਟੂ ਰਿਵਿਊ ਦ ਕੰਪਲੀਟ ਐਪਲੀਕੇਸ਼ਨ। ਉਹ 3 ਤੋਂ 6 ਮਹੀਨੇ ਲੱਗ ਸਕਦਾ ਹੈ। ਤੇ ਜੇ ਤੁਹਾਡਾ ਵਰਕ ਪਰਮਿਟ ਖਤਮ ਹੋਣ ਵਾਲਾ ਹੈ, ਯੂ ਕੈਨ ਆਲਵੇਜ਼ ਆਸਕ ਫॉर ਲੈਟਰ ਆਫ ਸਪੋਰਟ ਇਨ ਦੈਟ ਕੇਸ। ਸੋ ਉਸ ਬੇਸ ਤੇ ਤੁਸੀਂ ਆਪਣਾ ਵਰਕ ਪਰਮਿਟ ਵੀ ਐਕਸਟੈਂਡ ਕਰ ਸਕਦੇ ਹੋ। ਫੋਰ ਐਗਜ਼ਾਮਪਲ ਲੈਟਸ ਸੇ ਤੁਸੀਂ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਹੈਗੇ ਹੋ, ਪਰ ਤੁਹਾਡਾ ਵਰਕ ਪਰਮਿਟ ਖਤਮ ਹੋਣਾ ਹੋ ਰਿਹਾ, ਤਾਂ ਤੁਸੀਂ ਉਹ ਲੈਟਰ, ਅਗਰ ਸਪੋਰਟ ਲੈਟਰ ਤੁਹਾਨੂੰ ਮਿਲ ਜਾਂਦੀ ਹੈ, ਤਾਂ ਦੈਨ ਯੂ ਵੁੱਡ ਬੀ ਕੈਨ ਸਟਾਰਟ ਦਾ ਪ੍ਰੋਸੈਸ ਫॉर ਅਪਲਾਈਂਗ ਆਫਟਰ ਗੈਟਿੰਗ ਦ ਨੋਮੀਨੇਸ਼ਨ ਐਸ ਵੈਲ। ਇੰਗਲਿਸ਼ ਰਿਕੁਆਇਰਮੈਂਟ ਜਿਵੇਂ ਮੈਂ ਕਿਹਾ ਸੀਗਾ ਕਿ CLB ਲੈਵਲ 4 ਆ। ਸੋ ਜਸਟ ਸੀ ਕਿ CLB ਲੈਵਲ 4 ਲਈ ਕੀ ਰਿਕੁਆਇਰਮੈਂਟ, ਜਿਵੇਂ ਆਇਲਸ ਲਿਸਨਿੰਗ 'ਚ 4.5 ਚਾਹੀਦੇ ਆ, ਰੀਡਿੰਗ 'ਚ 3.5 ਚਾਹੀਦੇ ਆ, ਰਾਈਟਿੰਗ 'ਚ 4 ਚਾਹੀਦੇ ਆ, ਸਪੀਕਿੰਗ 'ਚ 4 ਚਾਹੀਦੇ ਆ। ਦੈਨ ਡਾਕੂਮੈਂਟ ਰਿਲੇਟਡ ਟੂ ਯੋਰ ਮੂਵ ਟੂ ਨੋਵਾ ਸਕੋਸ਼ੀਆ। ਸੋ ਸੈਟਲਮੈਂਟ ਫੰਡਸ ਕੀ ਚਾਹੀਦੇ ਆ। ਸੋ ਉਹਨਾਂ ਨੇ ਲਿਖਿਆ ਯੂ ਮੇ ਪ੍ਰੋਵਾਈਡ ਵਨ ਔਰ ਬੋਥ ਆਫ ਦ ਫੋਲੋਇੰਗ। ਜੋ ਬੈਂਕ ਸਟੇਟਮੈਂਟ ਚਾਹੀਦੀਆਂ ਫਰਮ ਦ ਪਾਸਟ 3 months showing all account balances and transaction history, and statement from your investment portfolio showing fixed deposits and terms of withdrawal funds from before your investment matures. ਇਹ ਤੁਹਾਡੇ ਜਾਂ ਤੁਹਾਡੇ ਸਪਾਊਸ, ਅਗਰ ਤੁਹਾਡੀ ਕੰਪਨੀ ਸਪਾਊਸ ਹੈ ਤਾਂ ਉਹਨਾਂ ਦੇ ਨਾਂ 'ਤੇ ਹੋਣੇ ਚਾਹੀਦੇ ਹੈ। ਸੋ ਉਹਨਾਂ ਨੇ ਕਿਹਾ ਕਿ ਇੰਪੋਰਟੈਂਟ ਹੈਗਾ ਕਿ ਡੂ ਨਾਟ ਇਨਕਲੂਡ ਯੋਰ ਰੀਅਲ ਸਟੇਟ ਪਰਸਨਲ ਆਈਟਮ। ਜਿਵੇਂ ਇਹ ਨਹੀਂ ਕਹਿ ਸਕਦੇ ਮੇਰੇ ਕੋਲ ਜੁਐਲਰੀ ਹੈਗੀ ਆ $10,000 ਦੀ, ਸੋ ਫਰਨੀਚਰ ਜਾਂ ਵਹੀਕਲ ਦੈਟ ਵਿਲ ਨਾਟ ਬੀ ਕੰਸੀਡਰਡ, ਰਾਈਟ। ਸੋ ਅੱਗੇ ਥੋੜ੍ਹਾ ਜਿਹਾ ਹੋਰ ਐਲੈਬੋਰੇਟ ਕਰਦਾ ਫੰਡਸ ਰਿਕੁਆਇਰਮੈਂਟ। ਉਹਨਾਂ ਨੇ ਸਪੈਸੀਫਿਕਲੀ ਲਿਖਿਆ ਐਪਲੀਕੇਸ਼ਨ ਗਾਈਡ 'ਚ ਕਿ ਤੁਸੀਂ ਡਿਮੋਨਸਟ੍ਰੇਟ ਕਰਨਾ ਹੈ ਕਿ ਤੁਹਾਡੇ ਕੋਲ ਇਨਫ ਫੰਡਸ ਹੈ ਕਿ ਤੁਸੀਂ ਇਮੀਗ੍ਰੇਸ਼ਨ ਕਾਸਟ ਕਵਰ ਕਰ ਸਕਦੇ ਹੋ, ਟਰੈਵਲ ਐਕਸਪੈਂਸਿਸ ਕਵਰ ਕਰ ਸਕਦੇ ਹੋ, ਤੇ ਕਾਸਟ ਰਿਲੇਟਡ ਟੂ ਸੈਟਲਿੰਗ ਇਨ ਨੋਵਾ ਸਕੋਸ਼ੀਆ ਸੱਚ ਐਜ਼ ਹੈਵਿੰਗ ਇਨਫ ਮਨੀ ਫॉर ਫੂਡ, ਰੈਂਟ, ਕਲੋਥਿੰਗ ਐਕਸੈਟਰਾ। ਸੋ ਉਹਨਾਂ ਦਾ ਜਿਹੜਾ ਟਿਪੀਕਲ ਜਿਹੜਾ ਲਾਈਕ ਉਹ ਹੁੰਦਾ ਹੈਗਾ, ਜਿਹੜੇ ਟਿਪੀਕਲ ਤੁਹਾਨੂੰ ਫੰਡਸ ਸ਼ੋ ਕਰਨੇ ਹੈਗੇ ਬੈਂਕ ਦੇ ਵਿੱਚ, ਉਹ ਹੈਗੇ ਆ depends on the number of family members। ਉਹ ਲਿਖੇ ਹੋਏ ਆ, ਉਹ ਯੂ ਸ਼ੁਡ ਚੈੱਕ ਦ ਵੈਬਸਾਈਟ ਟੂ ਫਾਈਂਡ ਆਊਟ ਦ ਐਗਜ਼ੈਕਟ, ਕਿਉਂਕਿ 25 April ਨੂੰ ਜਿਹੜੇ ਫੰਡਸ ਰਿਕੁਆਇਰਮੈਂਟ ਸੀਗੀਆਂ ਉਹ ਸੀਗੀਆਂ ਕਿ ਅਗਰ ਇੱਕ ਫੈਮਿਲੀ ਮੈਂਬਰ ਹੋ ਤਾਂ $13,757 ਤੇ ਦੋ ਹੈ ਤਾਂ $17,127, ਰਾਈਟ। ਉਹਨਾਂ ਨੇ ਇਹ ਵੀ ਲਿਖਿਆ ਹੈਗਾ ਇਹਦੇ ਵਿੱਚ ਇੱਕ ਇੰਪੋਰਟੈਂਟ ਚੀਜ਼ ਹੈਗੀ ਹੈ ਕਿ these requirements may be reduced। ਇਹ ਰਿਡਿਊਸ ਹੋ ਸਕਦੀਆਂ ਰਿਕੁਆਇਰਮੈਂਟ ਜੇ you are already living in Nova Scotia and have arranged employment, or have arranged employment. So either of the two could be workable for you. In all such cases, you must provide proof of your financial sources in your own name. The reduction will be assessed by an officer case to case basis। ਜਿਹੜੀ ਉਹ ਉਸਨੂੰ ਉਹ ਵੇਖਣਗੇ ਕਿ whether they should allow you or not, right। ਇੱਕ ਚੀਜ਼ ਹੋਰ ਇੰਪੋਰਟੈਂਟ ਹੈ ਕਿ you will not, ਉਹ ਕਹਿੰਦੇ ਕਿ ਤੁਹਾਡੀ ਐਪਲੀਕੇਸ਼ਨ ਅਪਰੂਵ ਨਹੀਂ ਹੋਊਗੀ if it appears that ਜਿਹੜੀ ਫੈਮਿਲੀ ਇਨਕਮ ਹੈਗੀ ਆ ਉਹ ਬਿਲੋ ਲੋ ਇਨਕਮ ਕੱਟ ਆਫ ਤੇ ਹੈਗੀ ਆ, ਰਾਈਟ। ਸੋ ਇਹਨਾਂ ਨੇ ਲਿਖਿਆ ਵੀ ਵਿਲ ਕੈਲਕੂਲੇਟ ਲੀਕੋ ਰਿਕੁਆਇਰਮੈਂਟ ਬੇਸਡ ਔਨ ਯੋਰ ਫੈਮਿਲੀ ਸਾਈਜ਼ ਵੈਦਰ ਦੇ ਆਰ ਕਮਿੰਗ ਟੂ ਕੈਨੇਡਾ ਵਿਦ ਯੂ ਔਰ ਨਾਟ। ਇਹ ਨਹੀਂ ਕਿ ਫੋਰ ਐਗਜ਼ਾਮਪਲ ਤੁਸੀਂ ਕਹੋ ਜੀ ਮੇਰੀ ਵਾਈਫ ਤਾਂ ਨਹੀਂ ਹਜੇ ਆ ਰਹੀ ਹੈਗੀ ਹੈ ਤੇ ਇਸ ਕਰਕੇ ਮੈਨੂੰ ਘੱਟ ਫੰਡਸ ਦੀ ਰਿਕੁਆਇਰਮੈਂਟ, ਸੋ ਦੈਟਸ ਨਾਟ ਗੋਇੰ ਟੂ ਵਰਕ। ਸੋ ਉਹਨਾਂ ਨੇ ਸਾਰਿਆਂ ਨੇ ਦੇਖਣੇ ਜਿੰਨੇ ਵੀ ਤੁਹਾਡੇ ਮੈਂਬਰਸ ਹੈਗੇ ਜਿਹੜੇ ਪਾਰਟ ਆਫ ਦਾ ਐਪਲੀਕੇਸ਼ਨ ਆ। ਸੋ they will look at the income from your what you earn from your job offer। ਤੁਹਾਡੀ ਜੌਬ ਆਫਰ ਜਿਹੜੀ ਇਨਕਮ ਹੈਗੀ ਉਹ ਦੇਖਣਗੇ, ਤੁਹਾਡੇ ਸਪਾਊਸ ਦੀ ਇਨਕਮ ਜੇ ਉਹ ਪਰਮਨੈਂਟ ਜੌਬ ਆਫਰ ਹੈਗੀ ਨੋਵਾ ਸਕੋਸ਼ੀਆ 'ਚ, ਰਾਈਟ। ਫਿਰ ਉਹ ਮੈਂਸ਼ਨ ਕਰਦੇ ਟੂ ਫਾਈਂਡ ਆਊਟ ਇਫ ਯਰ ਇਨਕਮ ਵਿਲ ਬੀ ਬਿਲੋ ਔਰ ਅਬਵ, ਕੰਪੇਅਰ ਯੋਰ ਫੈਮਿਲੀ ਇਨਕਮ ਟੂ ਮਿਨੀਮਮ ਸਕੋਰਸ ਲਿਸਟਡ ਇਨ ਟੇਬਲ 1 ਆਫ ਦਾ ਫੈਡਰਲ ਇਨਕਮ ਸਕੇਲ। ਉਨੀ ਤੁਸੀਂ ਮੀਟ ਕਰਦੇ ਹੋ ਕਿ ਨਹੀਂ ਮੀਟ ਕਰਦੇ ਥਰੂ ਯੋਰ ਜੌਬ ਆਫਰ ਔਰ ਨਾਟ, ਰਾਈਟ। ਉਸ ਤੋਂ ਉੱਪਰ ਹੋਣੀ ਚਾਹੀਦੀ ਹੈਗੀ, ਅਦਰਵਾਈਜ਼ ਦੇ ਵਿਲ ਨਾਟ ਅਪਰੂਵ ਯੋਰ ਐਪਲੀਕੇਸ਼ਨ। ਉਦੋਂ ਬਾਅਦ ਆਪਾਂ ਗੱਲ ਕਰਦੇ ਹਾਂ ਡਾਕੂਮੈਂਟਸ ਰਿਲੇਟਡ ਟੂ ਵਰਕ ਐਕਸਪੀਰੀਅੰਸ ਐਂਡ ਜੌਬ ਆਫਰ, ਰਾਈਟ। ਮੇਬੀ ਵੀ ਕੈਨ ਟਾਕ ਅਬਾਊਟ ਦਾ ਜੌਬ ਆਫਰ ਫਸਟ। ਸੋ ਡਾਕੂਮੈਂਟ ਰਿਲੇਟਡ ਟੂ ਜੌਬ ਆਫਰ, ਅਗਰ ਤੁਸੀਂ ਦੇਖੋ ਕਿ ਇਹਦੇ ਵਿੱਚ ਹੈਗਾ ਕਿ NSNP 200, ਇਹ ਇੰਪਲੋਇਰ ਦਾ ਫਾਰਮ ਹੈਗਾ, ਤੁਸੀਂ ਇੰਪਲੋਇਰ ਤੋਂ ਭਰਾਉਣਾ ਹੁੰਦਾ ਹੈ। ਸੋ ਯੋਰ ਇੰਪਲੋਇਰ ਮਸਟ ਕੰਪਲੀਟ ਐਂਡ ਸਾਈਨ ਦਿਸ ਫਾਰਮ ਐਂਡ ਇਟ ਪ੍ਰੂਵ ਦੈਟ you have offered you a permanent full time job offer। ਸੋ ਪਰਮਾਨੈਂਟ ਫੁੱਲ ਟਾਈਮ ਦਾ ਕੀ ਮਤਲਬ ਹੈਗਾ? ਪਰਮਾਨੈਂਟ ਦਾ ਮਤਲਬ ਹੈਗਾ ਕਿ ਇਟਸ ਡਜ਼ ਨਾਟ ਹੈਵ ਐਨੀ ਐਂਡ ਡੇਟ, ਰਾਈਟ। ਕੋਈ ਐਂਡ ਡੇਟ ਨਹੀਂ, ਇਹਨੂੰ ਕਹਿੰਦੇ ਇਨਡਿਟਰਮੀਨੇਟ, ਰਾਈਟ। ਦੂਜੀ ਗੱਲ ਹੈ ਫੁੱਲ ਟਾਈਮ ਦਾ ਕੀ ਮਤਲਬ ਹੈ? ਫੁੱਲ ਟਾਈਮ ਦਾ ਮਤਲਬ ਹੁੰਦਾ ਹੈ ਕਿ ਐਟਲੀਸਟ 30 ਆਵਰਸ ਔਰ ਅਬਵ ਹੋਣੇ ਚਾਹੀਦੇ ਆ ਪਰ ਵੀਕ। ਇੰਨੇ ਆਵਰਸ ਤੁਹਾਡੇ ਕੰਮ ਦੇ ਮਿਲਣੇ ਚਾਹੀਦੇ ਆ, ਪਲੱਸ ਤੁਹਾਨੂੰ ਸਪੋਰਟਿੰਗ ਡਾਕੂਮੈਂਟਸ ਇਹਦੇ ਰਿਲੇਟਡ ਹੋਣਗੇ, ਉਹ ਤੁਹਾਨੂੰ ਪ੍ਰੋਵਾਈਡ ਕਰਨੇ ਪੈਣੇ ਵਿਦ ਯੋਰ ਐਪਲੀਕੇਸ਼ਨ। ਦੂਜੀ ਗੱਲ ਹੈ ਡਾਕੂਮੈਂਟਸ ਰਿਲੇਟਡ ਟੂ ਯੋਰ ਵਰਕ ਐਕਸਪੀਰੀਅੰਸ। ਜੇ ਤੁਹਾਡੇ ਕੋਲ ਓਬਵੀਅਸਲੀ ਤੁਹਾਨੂੰ 1 ਸਾਲ ਦੇ ਵਰਕ ਐਕਸਪੀਰੀਅੰਸ ਤਾਂ ਚਾਹੀਦਾ ਹੈਗਾ ਬਿਫੋਰ ਯੂ ਕੈਨ ਅਪਲਾਈ, ਰਾਈਟ। ਸੋ ਉਹ ਜਿਹੜਾ ਵਰਕ ਐਕਸਪੀਰੀਅੰਸ ਹੈ ਤੁਹਾਡਾ ਕਿਤੋਂ ਵੀ ਹੈਗਾ, ਉਹ ਤੁਹਾਨੂੰ ਇੱਕ ਪ੍ਰੋਪਰ ਕੰਪਨੀ ਦੇ ਲੈਟਰ ਹੈਡ 'ਤੇ ਹੋਣਾ ਚਾਹੀਦਾ ਹੈ। ਅਤੇ ਜੇ ਕੰਪਨੀ ਦਾ ਕੋਈ ਅਫੀਸ਼ੀਅਲ ਸੀਲ ਆ ਉਹ ਸੀਲ ਲੱਗੀ ਹੋਣੀ ਚਾਹੀਦੀ ਹੈ। ਉਹਦੀ ਜਿਹੜੀ ਰੈਫਰੈਂਸ ਲੈਟਰਸ ਦੀ ਜਿਹੜੀ ਰਿਕੁਆਇਰਮੈਂਟਸ ਆ ਉਹ ਸਾਰੀਆਂ ਮੀਟ ਹੋਣੀ ਚਾਹੀਦੀਆਂ। ਉਹ ਕੀ ਆ?
ਜਿਵੇਂ ਕੰਪਨੀ ਦਾ ਫੁੱਲ ਐਡਰੈਸ, ਟੈਲੀਫੋਨ, ਈਮੇਲ, ਵੈਬਸਾਈਟ ਜਿਹੜੀ ਹੋ ਗਈ, ਸੁਪਰਵਾਈਜ਼ਰ ਜਾਂ ਰਿਸਪੌਂਸਿਬਲ ਜਿਹੜਾ ਵੀ ਆਥੋਰਾਈਜ਼ ਸਿਗਨੇਟਰੀ ਹੈਗਾ ਤੁਹਾਡੀ ਕੰਪਨੀ ਜਿੱਥੋਂ ਤੁਸੀਂ ਕੰਮ ਕੀਤਾ ਉਹਦੇ ਸਿਗਨੇਚਰ ਹੋਣੇ ਚਾਹੀਦੇ ਹੈ। ਸਪੈਸੀਫਿਕ ਪੀਰੀਅਡ ਆਫ ਟਾਈਮ ਯੂ ਵਰਕ, ਕਿੰਨੀ ਦੇਰ ਤੁਸੀਂ ਕੰਮ ਕੀਤਾ, ਤੁਹਾਡਾ ਟਾਈਟਲ ਕੀ ਸੀਗਾ, ਤੁਹਾਡਾ ਅਮਾਊਂਟ ਆਫ ਟਾਈਮ ਯੂ ਵਰਕਡ ਇਨ ਈਚ ਜੌਬ, ਕਿਸ ਡੇਟ ਤੋਂ ਲੈ ਕੇ ਕਿਸ ਡੇਟ ਤੱਕ ਤੁਸੀਂ ਕੰਮ ਕੀਤਾ, ਤੁਹਾਡੀਆਂ ਮੇਨ ਡਿਊਟੀਜ਼ ਕੀ ਸੀਗੀਆਂ, ਕਿਉਂਕਿ ਮੇਨ ਡਿਊਟੀਜ਼ ਤੋਂ ਹੀ ਉਹਨਾਂ ਨੂੰ ਪਤਾ ਲੱਗਣਾ ਕਿ ਇਹ ਜਿਹੜੀ ਤੁਹਾਡੀ ਜੌਬ ਹੈ ਰਿਲੇਟਡ ਹੈ ਕਿ ਨਹੀਂ ਰਿਲੇਟਡ। ਐਨੂਅਲ ਸੈਲਰੀ ਕੀ ਸੀਗੀ, ਨੰਬਰ ਆਫ ਆਵਰਸ, ਕਿੰਨੇ ਤੁਸੀਂ ਘੰਟੇ ਕੰਮ ਕਰਦੇ ਸੀਗੇ ਵਿਦਨ ਅ ਵੀਕ। ਐਜ਼ ਆਈ ਵਾਸ ਟੈਲਿੰਗ ਯੂ ਕਿ ਮਿਨੀਮਮ ਅਗਰ ਤੁਸੀਂ 30 ਆਵਰਸ ਕੰਮ ਕਰਦੇ ਹੋ ਤਾਂ ਉਹਨੂੰ ਫੁੱਲ ਟਾਈਮ ਕੰਸੀਡਰ ਹੁੰਦਾ, ਰਾਈਟ। ਐਂਡ ਯੂ ਨੀਡ ਟੂ ਮੀਟ 1560 ਆਵਰਸ ਇਨ ਈਅਰ to make it a 1 year of full-time work experience. So number of hours you have worked in total in each job. So ਉਹ ਸਾਰਾ information ਉਹਦੇ ਵਿੱਚ ਹੋਣੀ ਚਾਹੀਦੀ ਹੈ। ਉਹ ਤੋਂ ਬਾਅਦ documents related to you and your family members. So obviously passport ਹੋ ਗਿਆ, the expiry date of all the passport should be at least 2 years from the date of application. So ਇਹ ਨਹੀਂ ਕਿ ਤੁਹਾਡਾ ਪਾਸਪੋਰਟ 6 ਮਹੀਨਿਆਂ 'ਚ expire ਹੋਣ ਵਾਲਾ। So expiry date of passport has to be 2 years from the date. So ਸਾਰੀ ਜਿਹੜੀ information ਲਿਖੀ ਹੈਗੀ ਹੈ ਉਹ ਸਾਰਾ ਤੁਸੀਂ ਨੋਟ ਕਰ ਲਓ ਕਿ ਪਾਸਪੋਰਟ ਨੰਬਰ ਹੋਣਾ, ਇਸ਼ੂ ਡੇਟ, ਫੋਟੋ, ਨੇਮ ਆਫ ਦ ਪਾਸਪੋਰਟ ਹੋਲਡਰ ਐਜ਼ ਵੈਲ ਐਜ਼ ਦ ਡੇਟ ਐਂਡ ਪਲੇਸ ਆਫ ਬਰਥ, any changes to passport holder's name, date of birth or other identification, any visits to visas or visits to Canada, any changes to passport expiry date. So then I got documents related to your spouse and children if they're immigrating with you. Ki chahiye? For example, copy of the marriage certificate, copy of birth certificates of dependent children, custody documents in case that's applicable, copies of adoption papers if that's applicable, right? So if you need my help, my contact information is mobile WhatsApp हैगा +1 437 848 7200. So you can book an appointment as well. ਤੁਸੀਂ in person ਕਰ ਸਕਦੇ ਹੋ, ਫੋਨ ਤੇ ਕਰ ਸਕਦੇ ਹੋ, you can come to my office. Either of the things would be okay. ਤੇ ਤੁਸੀਂ ਈਮੇਲ ਕਰ ਸਕਦੇ ਹੋ, ਮੇਰੀ ਵੈਬਸਾਈਟ ਹੈ www.dilimmigration.com. ਮੇਰਾ YouTube ਹੈਂਡਲ ਹੈ @realdilsandhu। ਵਿੱਚ ਮੈਂ ਕਾਫੀ ਸਾਰੀ ਵੀਡੀਓਜ਼ ਬਣਾਈਆਂ ਟੂ ਡਿਫਰੈਂਟ PR ਪਾਥਵੇਜ਼, ਜਿਹੜੀਆਂ ਆਪਸ਼ਨਸ ਹੈ ਸਟੱਡੀ ਪਰਮਿਟ ਦੇ ਰਿਲੇਟਡ ਐਂਡ ਮੈਨੀ ਅਦਰ ਪ੍ਰੋਗਰਾਮਸ ਐਜ਼ ਵੈਲ। ਸੋ ਆਈ ਹੋਪ ਤੁਸੀਂ ਲਾਈਕ ਕੀਤੀ ਇਹ ਵੀਡੀਓ। ਅਗਰ ਕੀਤੀ ਹੈ, ਤੁਹਾਨੂੰ ਹੈਲਪਫੁਲ ਰਹੀ ਹੈ ਤੁਹਾਡੇ ਲਈ, ਤਾਂ ਇਹਨੂੰ ਜ਼ਰੂਰ ਲਾਈਕ ਕਰਿਆ ਜੇ, ਸਬਸਕ੍ਰਾਈਬ ਕਰਿਆ ਜੇ ਤੇ ਹਿੱਟ ਦ ਬੈਲ ਆਈਕਨ ਸੋ ਦੈਟ ਯੂ ਗੈਟ ਨੋਟੀਫਾਈਡ ਜਦੋਂ ਵੀ ਮੈਂ ਨਵੀਂ ਵੀਡੀਓ ਅਪਲੋਡ ਕਰਾਂ YouTube ਤੇ। ਸੋ thank you so much, and I hope you have a successful journey in Canada.